ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮੈਂ ਸੀ ਪੀ ਸਾਹਿਬ SSP ਸਾਹਿਬ ਅੱਜ ਅਸੀਂ ਜਿੱਥੇ ਮੰਡੀਆਂ ਦਾ ਵੀ ਦੌਰਾ ਕੀਤਾ, CRPF ਕੈਂਪਸ ਦਾ ਦੌਰਾ ਕੀਤਾ ਹੈਗਾ, ਜਿਹੜਾ ਰਾਸ਼ਨ ਵਗੈਰਾ ਦਾ ਵਿਤਰਣ ਹੈ ਉਹਦੇ ਸੰਬੰਧੀ ਜੋ ਉਹਨਾਂ ਦੀਆਂ ਸੇਵਾਵਾਂ ਨੇ ਉਹਨਾਂ ਦੀ ਸ਼ਲਾਘਾ ਕਰਨ ਦੇ ਲਈ ਉੱਥੇ ਹੀ ਅੱਜ ਅਸੀਂ ਹੁਣ ਸ਼ਹਿਰ ਦਾ ਜਿਹੜਾ ਹੈਗਾ ਫਲੈਗ ਮਾਰਚ ਇਸ ਵੇਲੇ ਕਰ ਰਹੇ ਹਾਂ ਜੁਆਇੰਟ। ਅੱਜ ਫਲੈਗ ਮਾਰਚ ਬਾਰੇ ਤਾਂ ਜ਼ਿਆਦਾ ਸੀ ਪੀ ਸਾਹਿਬ ਦੱਸਣਗੇ, ਬਟ ਅੱਜ ਮੈਨੂੰ ਬਹੁਤ ਸਾਰੀਆਂ ਜਿਹੜੀਆਂ ਕੁਐਰੀਜ਼ ਆ ਰਹੀਆਂ ਨੇ ਉਹ ਮਾਨਯੋਗ CM ਸਾਹਿਬ ਵੱਲੋਂ ਜਿਹੜੇ ਆਦੇਸ਼ ਦਿੱਤੇ ਗਏ ਨੇ ਉਹਦੇ ਸੰਬੰਧੀ ਦੁਕਾਨਾਂ ਬਾਰੇ ਆ ਰਹੀਆਂ ਨੇ। ਮੈਂ ਇਹ 'ਚ ਵਾਅਦੇ ਕਰ ਦੇਣਾ ਚਾਹੁੰਦਾ ਹਾਂ ਕਿ ਪਹਿਲੀ ਗੱਲ ਇਹ ਹੈ ਕਿ ਜਲੰਧਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਕੰਟੇਨਮੈਂਟ ਜ਼ੋਨ ਨੇ, ਜਿਸ 'ਚ 26 ਮਹੱਲੇ ਸ਼ਹਿਰ ਦੇ ਨੇ ਅਤੇ 4 ਸਾਡੇ ਪਿੰਡ ਹੈਗੇ ਨੇ 5, ਇਹ ਜਿਹੜੇ ਅਜੇ ਏਰੀਆਜ਼ ਹੈਗੇ ਨੇ ਇਹਨਾਂ ਏਰੀਆਜ਼ ਦੇ ਵਿੱਚ ਜਿਹੜੀ ਹੈਗੀ ਹੈ ਕੋਈ ਵੀ ਛੋਟ ਨਹੀਂ ਮਿਲੇਗੀ ਕੰਟੇਨਮੈਂਟ ਜ਼ੋਨ ਦੇ ਵਿੱਚ। ਦੁਬਾਰਾ ਰਿਪੀਟ ਕਰ ਰਹੇ ਹਾਂ, ਜਿਹੜੇ ਕੰਟੇਨਮੈਂਟ ਜ਼ੋਨ ਨੇ ਜਿੱਥੋਂ ਦੇ ਪੋਜ਼ਿਟਿਵ ਕੇਸਿਸ ਆਏ ਨੇ ਉੱਥੇ ਕਰਫਿਊ ਪਹਿਲਾਂ ਦੀ ਤਰ੍ਹਾਂ 19:37 ਨਾਲ ਲਾਗੂ ਰਹੂਗਾ। ਬਾਕੀ ਜਲੰਧਰ ਜ਼ਿਲ੍ਹੇ 'ਚ ਵੀ ਜਿਹੜਾ ਹੈਗਾ 17 ਮਈ ਤੱਕ CM ਸਾਹਿਬ ਦੇ ਆਦੇਸ਼ ਅਨੁਸਾਰ ਕਰਫਿਊ ਜਾਰੀ ਰਹਿਣਾ। ਜਿੱਥੋਂ ਤੱਕ ਦੁਕਾਨਾਂ ਬਾਰੇ CM ਸਾਹਿਬ ਨੇ ਕਿਹਾ ਹੈਗਾ ਉਹਦੇ ਲਈ ਅਸੀਂ ਤਿੰਨੋਂ ਆਫਿਸਰਜ਼ ਨੇ, ਮੈਂ CP ਸਾਹਿਬ SSP ਸਾਹਿਬ ਨੇ ਅਜੇ ਵਿਚਾਰ ਚਰਚਾ ਕਿਉਂਕਿ ਕਰਨੀ ਹੈ ਔਰ ਇਹ ਐਕਸਰਸਾਈਜ਼ ਥੋੜ੍ਹੀ ਲੰਬੀ ਹੁੰਦੀ ਹੈ ਵੀ ਕਿਹੜੀ ਦੁਕਾਨ ਖੋਲ੍ਹਣੀ ਹੈ, ਕਿਸ ਤਰ੍ਹਾਂ ਉਹਦੀ ਸਿਕਿਉਰਿਟੀ ਪਲਾਨ ਬਣਨੀ ਹੈਗੀ ਹੈ। ਇਸ ਕਰਕੇ ਅਸੀਂ ਇਹ ਫੈਸਲਾ ਲਿੱਤਾ ਕਿਉਂਕਿ ਮਾਨਯੋਗ CM ਸਾਹਿਬ ਨੇ ਖੋਲ੍ਹਣ ਲਈ ਕਿਹਾ ਪਰ ਖੋਲ੍ਹਣ ਦੀ ਕੋਈ ਤਰੀਕ ਨਹੀਂ ਦਿੱਤੀ ਹੈਗੀ। ਤਾਂ ਫਿਲਹਾਲ ਅਸੀਂ ਇਹ ਫੈਸਲਾ ਲਿੱਤਾ ਕਿ ਅਜੇ ਅਸੀਂ ਇਸ 'ਤੇ ਵਿਚਾਰ ਕਰਾਂਗੇ, ਸਾਰੇ ਜਿਹੜੇ ਸਟੇਕ ਹੋਲਡਰ ਨੇ ਉਹਨਾਂ ਨਾਲ ਗੱਲ ਕਰਕੇ ਸਾਰਾ ਸਿਕਿਉਰਿਟੀ ਪਲਾਨ ਬਣਾ ਕੇ ਇਹਦਾ ਔਰਡਰ ਜਿਹੜੇ ਬਾਕੀ ਬਚਦੇ ਏਰੀਏ ਨੇ ਕੰਟੇਨਮੈਂਟ ਜ਼ੋਨ ਨੂੰ ਛੱਡ ਕੇ ਉੱਥੇ ਕੁਝ ਜੋ ਵੀ ਰਿਆਇਤਾਂ ਦਿੱਤੀਆਂ ਜਾਣੀਆਂ ਕੱਲ੍ਹ ਸ਼ਾਮ ਤੱਕ ਉਹ ਇਹ ਔਰਡਰ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਇਹ ਜਿਹੜੇ ਆਦੇਸ਼ ਹੈਗੇ ਆ ਪਰਸੋਂ ਤੋਂ ਲਾਗੂ ਹੋਣਗੇ। ਭਾਵ ਅੱਜ 29 ਤਰੀਕ ਹੈ ਮੈਨੂੰ ਲੱਗਦਾ ਜੀ ਹੁਣ, ਅੱਜ ਕਿਉਂਕਿ ਸਾਡਾ ਰੋਜ਼ ਦਾ ਰੂਟੀਨ ਇਸ ਤਰ੍ਹਾਂ ਦਾ ਚੱਲ ਰਿਹਾ ਕਿ ਤਰੀਕਾਂ ਦਾ ਵੀ ਹੁਣ ਵੀ ਅੱਜ 29 ਤਰੀਕ ਜਿਵੇਂ ਹੈਗੀ ਹੈ ਤਾਂ 30 ਤਰੀਕ 'ਚ ਆਦੇਸ਼ ਜਾਰੀ ਹੋਣਗੇ ਔਰ ਉਸ ਤੋਂ ਬਾਅਦ 1 ਤਰੀਕ ਤੋਂ ਆਦੇਸ਼ ਲਾਗੂ ਹੋਣਗੇ 1 ਤਰੀਕ ਸੁਬਹਾ ਤੋਂ। ਔਰ ਦੁਬਾਰਾ ਐਟ ਦਾ ਕੋਸਟ ਆਫ ਰੈਪੀਟੀਸ਼ਨ ਜਿਹੜੇ ਕੰਟੇਨਮੈਂਟ ਜ਼ੋਨ ਨੇ ਉੱਥੇ ਕੋਈ ਵੀ ਰਿਆਇਤ ਨਹੀਂ ਮਿਲੇਗੀ। ਕੰਟੇਨਮੈਂਟ ਜ਼ੋਨ 'ਚ ਸਾਡੇ 26 ਮਹੱਲੇ ਅਤੇ 4 ਪਿੰਡ ਹੈਗੇ ਨੇ, ਬਾਕੀ ਦਾ ਜਿਹੜਾ ਜਲੰਧਰ ਰੂਰਲ ਏਰੀਆ ਹੈਗਾ ਉਹਦੇ ਲਈ ਅਸੀਂ ਵਿਚਾਰ ਕਰਕੇ ਕੱਲ੍ਹ ਸ਼ਾਮ ਤੱਕ ਰਿਟਰਨ ਔਰਡਰ ਤੁਹਾਨੂੰ ਮਿਲੇਗਾ ਵੀ ਕਿਹੜੀਆਂ ਦੁਕਾਨਾਂ ਨੂੰ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਛੋਟ ਮਿਲਣੀ ਹੈ। 30 ਤਰੀਕ ਦੀ ਸ਼ਾਮ ਤੱਕ ਇਹ ਔਰਡਰ ਆਉਣਗੇ ਔਰ 1 ਤਰੀਕ ਸੁਬਹਾ ਤੋਂ ਲਾਗੂ ਹੋਣਗੇ ਕਿਉਂਕਿ ਤੁਹਾਡੀ ਸਿਹਤ ਦੀ ਸਾਨੂੰ ਫਿਕਰ ਹੈਗੀ ਹੈ। ਜੋ ਮਾਨਯੋਗ CM ਸਾਹਿਬ ਨੇ ਕਿਹਾ ਉਹਨੂੰ ਅਸੀਂ ਸਾਰਾ ਪੜ੍ਹ ਕੇ ਵਿਚਾਰ ਕੇ ਸਾਰਾ ਕੁਛ ਉਹਨੂੰ ਲਾਗੂ ਕੀਤਾ ਜਾਊਗਾ ਪਰ ਉਹ ਕੀਤਾ ਇਸ ਤਰੀਕੇ ਨਾਲ ਜਾਊਗਾ ਕਿਉਂਕਿ ਜਲੰਧਰ 'ਚ ਪਹਿਲਾਂ ਹੀ ਸਾਡੇ ਕੋਲ ਕਾਫੀ ਸਾਰੇ ਕੇਸਿਸ ਆ ਗਏ ਵੀ ਉਸ 'ਚ ਅਸੀਂ ਕੋਈ ਐਸਾ ਕਾਹਲੀ 'ਚ ਕਦਮ ਨਾ ਲਈਏ ਕਿ ਜਿਹਦੇ ਨਾਲ ਉਸ 'ਚ ਕੋਈ ਵਾਧਾ ਹੋਵੇ। ਪਲੀਜ਼ ਬੀਅਰ ਵੀ ਦੱਸ, ਕੱਲ੍ਹ ਸ਼ਾਮ ਤੱਕ ਤੁਸੀਂ ਲਿਖਤੀ ਆਦੇਸ਼ ਦਾ ਇੰਤਜ਼ਾਰ ਕਰੋ। ਧੰਨਵਾਦ।